सत श्री अकाल। एक बार फिर तो द अनम्यूट दे नाल जुड़ गए हो तुसी। वड्डी खबर सीएम भगवंत मान दे वल्लों नवें बीजेपी दे विच गए कांग्रेसी लीडरां दे उत्ते हमला बोलिया गया है, चाहे वह बैंस भरा ने जां फिर इस तो पहला कांग्रेस छड़ के बीजेपी दे विच गए आगू ने। ट्वीट दे विच सीएम भगवंत मान दे वल्लों एक कहा गया कि जेड़े बीजेपी दे विच गए कांग्रेसी ने कि वह केंद्र सरकार दे कोल पंजाब दे फंडां दी गल करनगे। पंजाब दा जो आरडीएफ केंद्र सरकार दे वल्लों रोकिया गया जां जो मार्केट फीस कटाई गई है कि इस दे बारे ये लोग केंद्र सरकार दे कोल गल करनगे। इस तो बाद बीजेपी दे एक आगू दे वल्लों जवाब भी दिता गया, पर आरडीएफ नूं लैके क्योंकि ये मसला लंबे समय तो लटकिया आ रहा, जदों तो चरणजीत सिंह चन्नी भी सन मुख्यमंत्री उस समय तो आरडीएफ नूं लैके रौला चल रहा केंद्र सरकार दे नाल, पर हजे तक आरडीएफ जारी नहीं किया गया केंद्र सरकार दे वल्लों, जो कि पंजाब दे लई इक बेहद अहम चीज़ है जिस दे करके पंजाब दी जिहड़ी कह सकते हैं कि एक तरीके दे नाल गति होनी है, जिसनों रोकण तो बाद पंजाब दे कई प्रोजेक्ट जिहड़े ने ओह रुक जांदे ने। इस करके मुख्यमंत्री ने हुण यह निशाना जिहड़ा ओह सीधा बीजेपी आगूआं दे उत्ते साधिया जिहड़े पंजाब दे ने, हालांकि नवें गए ने पर उन्होंने यह भी कहा कि एक पार्टी छड्ड के दूजी पार्टी दे विच गए ने ते हुण की पंजाब दे हितां दी गल करनगे ओह केंद्र दे कोल जा के बीजेपी दे कोल जाके। ये मुख्यमंत्री भगवंत मान दे वल्लों ट्वीट दे राही सीधा निशाना बीजेपी आगूआं दे उत्ते साध्या गया ते आरडीएफ जो कि एक बेहद जरूरी है पंजाब दे लई, क्योंकि पंजाब दे किसानां दे लई पंजाब दा रूरल जिहड़ा डिवेलपमेंट है वह तमाम चीज़ां जिहड़ियां ने वह आरडीएफ दे उत्ते टिकियां हुंदियां ने, पर केंद्र सरकार दे वल्लों यह जारी नहीं किया गया क्योंकि केंद्र दा यह कहना सी कि जो आरडीएफ पहला जारी किया गया उसनूं किसी होर थां दे उत्ते वरत्या जांदा पंजाब सरकार दे वल्लों। ये जवाब केंद्र सरकार दे वल्लों दिता गया सी जदों पहला मुख्यमंत्री दे वल्लों ये सवाल खड़ा किया गया सी, तां हुण भी यही कहा जा रहा। राणा सोढी ने जदों जवाब दिता तो उन्होंने यही कहा कि सानूं पहला ये दस दिओ कि जिहड़ा पहला आरडीएफ जारी किया गया सी वह कित्थे कित्थे वरत्या गया, तो उस तों बाद भी जेकर सानूं लग्या कि किते ना किते कोई कमी है कोई घाट है तो फिर असी केंद्र सरकार दे कोल गल करांगे। ये राणा गुरमीत सिंह सोढी दे वल्लों जवाब मुख्यमंत्री भगवंत मान नूं दिता गया। मेरे नाल मेरे सहयोगी रवि इस समय फोन लाइन ते जुड़ रहे हैं। रवि, क्योंकि आरडीएफ दा रौला लंबे समय तो चल रहा है, चाहे वह मुख्यमंत्री अज बोले ने पर इस नूं लैके अक्सर चाहे वह चरणजीत सिंह चन्नी सन वह भी बोलते रहे ने केंद्र ने रोकिया होया, ये जाहिर है कि पंजाब दा बहुत सारा जिहड़ा कामकार है वह आरडीएफ करके रोकिया होया, पर इस बार मुख्यमंत्री ने सीधा बीजेपी आगूआं दे उत्ते निशाना साधिया ते ये भी उन्होंने कह दिता कि एक पार्टी छड्ड के दूजी दे विच गए हो, पर की पंजाब दे हितां दी गल फिर केंद्र सरकार दे कोल करोंगे? बिल्कुल नवजोत, क्योंकि आरडीएफ दा मामला ये पहली बार नहीं होया, इस तों पहलां भी जे साडे सुणन वालियां नूं भी याद होगा कि जदों सरकार सत्ता दे विच आई तां उस वेले भी आरडीएफ दा पैसा रोकिया गया सी और केंद्र सरकार दे वल्लों सीधा सीधा यही कहा गया सी कि पहला जो आरडीएफ जारी हुंदा रहा, यानी कांग्रेस की सरकार वेले जो आरडीएफ जारी हुंदा रहा वो आरडीएफ दा पैसा गलत यूज हुंदा रहा, यानी आरडीएफ चो पैसा कढ के होर सलैसा च पा के पैसा जिहड़ा वो यूज हुंदा रहा, पॉलिसी चेंज करो, जे पंजाब सरकार पॉलिसी चेंज करती है तो फिर आरडीएफ का पैसा जिहड़ा वो जारी कर दिता जाएगा। और पंजाब की सरकार ने यानी हुण वाली आम आदमी पार्टी की सरकार ने पॉलिसी चेंज की भी और पैसा जारी भी हो गया। हुण जिहड़ी हुण वजह बनती है ये है कि आरडीएफ नूं 3% तो घटा के 0% कर दिता गया। हुण ये 0% का मामला की है कि आरडीएफ जमा बंद हो गया, क्योंकि सरकार की भाषा दे विच की है 3% जिहड़ा दूजा सी 3% तो घटा के 2% कर दिता गया, तो उत्ते 250 करोड़ का कट लगता है और दूजा 700 करोड़ का कट लगता है, तो सीधा सीधा 1000 करोड़ रुपए का जिहड़ा है वह कट लगा। पर जिहड़ा आरडीएफ है आरडीएफ सरकार वालों जारी इस काम वास्ते ही हुंदा है कि पंजाब के पिंडां दी डिवेलपमेंट होवे जां किसी भी सूबे के पिंडां दी डिवेलपमेंट होवे। हुण 3% नूं घटा के 0% करना सरकार की भाषा के अंदर की है, हाले तक इसकी जिहड़ी है वह क्लैरिफिकेशन नहीं आई कि आरडीएफ की सच्ची बंद सारा बंद कर दिता गया जां फिर इहदी भाषा के अनुसार कुछ होर है, नहीं इहदे विच कुछ कटौती की गई जां फिर कुछ सलैबां नूं चेंज करन दी जिहड़ी है सरकार ने कहा कि पंजाब सरकार पॉलिसी नूं होर तरीके चेंज करे, तां सारियां चीज़ां सीगियां। और सीधे तौर ते जिवें तुसीं भी जिक्र किया कि मुख्यमंत्री साहब ने कहा कि साडा 1000 करोड़ रुपए का नुकसान हो रहा है, तां की जिहड़े
ਕਾਂਗਰਸ ਦੇ ਵਿੱਚੋਂ ਜਾ ਕੇ ਭਾਜਪਾ ਦੇ ਵਿੱਚ ਸ਼ਾਮਲ ਹੋਣ ਵਾਲੇ ਲੀਡਰ ਹੈ, ਕੀ ਉਹ ਮੋਦੀ ਸਾਹਿਬ ਤੱਕ ਪਹੁੰਚਣਗੇ? ਤਾਂ ਅਸੀਂ ਰਾਣਾ ਗੁਰਮੀਤ ਸਿੰਘ ਸੋਢੀ ਹੋਰਾਂ ਨਾਲ ਗੱਲਬਾਤ ਕੀਤੀ ਤਾਂ ਉਹ ਵੀ ਇਹੀ ਗੱਲ ਕਹਿ ਰਹੇ ਨੇ ਕਿ ਸਰਕਾਰ ਦੱਸੇ ਕਿ ਜਿਹੜਾ ਪੈਸਾ ਲੱਗ ਰਿਹਾ ਵੱਖ ਵੱਖ ਸਕੀਮਾਂ ਤੇ ਉਹ ਕਿੱਥੋਂ ਲੱਗ ਰਿਹਾ, ਉਹ ਆਰਡੀਐਫ ਦਾ ਪੈਸਾ, ਜਾਣੀ ਇਹ ਕੇਂਦਰ ਸਰਕਾਰ ਕਹਿ ਰਹੀ ਹੈ ਕਿ ਉਹ ਆਰਡੀਐਫ ਦਾ ਪੈਸਾ ਸੀ, ਜਿਹੜਾ ਪਾਲਿਸੀ ਚੈੱਕ ਚੇਂਜ ਕਰਨ ਤੋਂ ਬਾਅਦ ਵੀ ਆਰਡੀਐਫ ਦਾ ਪੈਸਾ ਹੋਰ ਸਕੀਮਾਂ ਤੇ ਜਿਹੜਾ ਲਾਇਆ ਗਿਆ, ਤਾਂ ਉਹ ਕਹਿੰਦੇ ਨੇ ਕਿ ਸਰਕਾਰ ਪਹਿਲਾਂ ਆਪਣੀ ਕਲੀਨ ਚਿੱਟ ਲੈ ਕੇ ਕੇਂਦਰ ਸਰਕਾਰ ਦੇ ਕੋਲ ਜਾਵੇ ਤਾਂ ਪੈਸਾ ਉਹ ਜਾਰੀ ਹੋਏਗਾ, ਤੇ ਜੇਕਰ ਪੰਜਾਬ ਦੀ ਸਰਕਾਰ ਆਪਣੇ ਸਟੈਂਡ ਤੇ ਸਹੀ ਹੋਏਗੀ ਤਾਂ ਉਹ ਕਹਿੰਦੇ ਅਸੀਂ ਪੰਜਾਬ ਦੀ ਸਰਕਾਰ ਦੇ ਨਾਲ ਖੜਾਂਗੇ ਔਰ ਜਾ ਕੇ ਕੇਂਦਰ ਸਰਕਾਰ 'ਚ ਗੱਲ ਵੀ ਕਰਾਂਗੇ। ਜੀ ਰਵੀ, ਇੱਥੇ ਇੱਕ ਹੋਰ ਚੀਜ਼ ਮੈਂ ਖਾਸ ਕਰਕੇ ਗੱਲ ਕਰਨਾ ਚਾਹੂੰਗੀ, ਕਿਉਂਕਿ ਇੰਨੇ ਦਿਨੀ ਭਗਵੰਤ ਮਾਨ ਹੋਰਾਂ ਦੇ ਟਵੀਟ ਜਿਹੜੇ ਨੇ ਉਹ ਬੇਹੱਦ ਚਰਚਾ ਦੇ ਵਿੱਚ ਨੇ ਤੇ ਜੋ ਵੀ ਗੱਲ ਉਹਨਾਂ ਨੇ ਕਹਿਣੀ ਹੁੰਦੀ ਹੈ ਉਹ ਟਵੀਟ ਦੇ ਰਾਹੀਂ ਕਰਦੇ ਨੇ, ਜਦੋਂ ਹਾਲਾਂਕਿ ਇਸ ਤੋਂ ਪਹਿਲਾਂ ਜਦੋਂ ਵੀ ਬਿਆਨ ਆਉਂਦੇ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਤਾਂ ਅਕਸਰ ਉਹਨਾਂ ਦੇ ਵਿੱਚ ਕਿਸੇ ਨਾ ਕਿਸੇ ਨੂੰ ਘੇਰਿਆ ਗਿਆ ਹੁੰਦਾ, ਕਿਸੇ ਦੇ ਉੱਤੇ ਕੋਈ ਤੰਜ ਕੋਈ ਹਮਲਾ ਜਿਹੜਾ ਉਹ ਉਹਨਾਂ ਦੇ ਵੱਲੋਂ ਕੀਤਾ ਜਾਂਦਾ, ਪਰ ਅੱਜ ਕੱਲ੍ਹ ਟਵੀਟ ਬੜੇ ਚਰਚਾ ਦੇ ਵਿੱਚ ਬੜੇ ਹੋਏ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ, ਤੇ ਇਸ ਵਾਰ ਉਹਨਾਂ ਨੇ ਫਿਰ ਇਹ ਨਵਾਂ ਤੰਜ ਕੱਸਿਆ ਹੈ ਕਿ ਬੀਜੇਪੀ ਦੇ ਵਿੱਚ ਨਵੇਂ ਨਵੇਂ ਗਏ ਹੋ, ਕੀ ਪੰਜਾਬ ਦੀ ਕੋਈ ਗੱਲ ਕਰ ਰਹੇ ਹੋ, ਤਾਂ ਇੱਕ ਤਰੀਕੇ ਦੇ ਨਾਲ ਉਹ ਪਿਛਲਿਆਂ ਨੂੰ ਵੀ ਕਹਿ ਗਏ ਨੇ ਕਾਂਗਰਸੀ ਜਿਹੜੇ ਛੱਡ ਕੇ ਗਏ ਨੇ, ਤੇ ਜਿਨ੍ਹਾਂ ਨੇ ਹੁਣ ਤਾਜ਼ਾ ਤਾਜ਼ਾ ਬੀਜੇਪੀ ਨੂੰ ਜੁਆਇਨ ਕੀਤਾ ਜਿਸ ਦੇ ਵਿੱਚ ਬੈਂਸ ਭਰਾ ਨੇ, ਉਹਨਾਂ ਨੂੰ ਵੀ ਉਹਨਾਂ ਨੇ ਨਿਸ਼ਾਨੇ ਤੇ ਲੈ ਲਿਆ। ਬਿਲਕੁਲ ਨਵਜੋਤ, ਕਿਉਂਕਿ ਜਲੰਧਰ ਦੇ ਵਿੱਚ ਇਲੈਕਸ਼ਨ ਆ ਰਿਹਾ, ਇਲੈਕਸ਼ਨ ਨੂੰ ਲੈ ਕੇ ਹਰ ਇੱਕ ਚੀਜ਼ ਹੈ ਜਿਹੜੀ ਉਹ ਪੋਲਿਟਿਕਸ ਦੇ ਨਾਲ ਜੋੜੀ ਜਾਏਗੀ। ਟੈਕਨੀਕਲ ਭਾਵੇਂ ਟੈਕਨੀਕਲ ਕੇਂਦਰ ਸਰਕਾਰ ਠੀਕ ਵੀ ਹੋਵੇ ਕਿ ਆਰਡੀਐਫ ਰੋਕਣਾ ਉਹਨਾਂ ਦੇ ਵੱਲੋਂ ਜਾਇਜ਼ ਵੀ ਹੋਵੇ ਕਿ ਪੈਸਾ ਗਲਤ ਯੂਲ ਹੋ ਰਿਹਾ ਜਾਂ ਹੋਰ ਸਲੈਬਾਂ ਦੇ ਵਿੱਚ ਚੇਂਜ ਹੋ ਰਿਹਾ, ਤਾਂ ਟੈਕਨੀਕਲੀ ਭਾਵੇਂ ਠੀਕ ਵੀ ਹੋਵੇ, ਪਰ ਇਹਨੂੰ ਹਰ ਚੀਜ਼ ਨੂੰ ਸਿਆਸਤ ਦੇ ਨਾਲ ਜ਼ਰੂਰ ਜੋੜ ਕੇ ਦੇਖਿਆ ਜਾਏਗਾ, ਕਿਉਂਕਿ ਇਲੈਕਸ਼ਨ ਸਿਰ ਤੇ ਨੇ, ਕੁਝ ਦਿਨਾਂ ਬਾਅਦ ਜਿਹੜੀ ਹੈ ਪੋਲਿੰਗ ਔਰ 3 ਦਿਨਾਂ ਬਾਅਦ, ਉਸ ਤੋਂ 3 ਦਿਨਾਂ ਬਾਅਦ ਜਿਹੜਾ ਰਿਜ਼ਲਟ ਹੈਗਾ, ਤਾਂ ਸਾਰੀਆਂ ਚੀਜ਼ਾਂ ਨੂੰ ਜੋੜ ਕੇ ਦੇਖਿਆ ਜਾਏਗਾ, ਕਿਉਂਕਿ ਜਿੰਨੇ ਵੀ ਲੀਡਰ ਕਾਂਗਰਸ ਦੇ ਵਿੱਚੋਂ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ ਉਹ ਸਾਰੇ ਦੇ ਸਾਰਿਆਂ ਦੀ ਡਿਊਟੀ ਜਿਹੜੀ ਹੈ ਇਸ ਵੇਲੇ ਜਲੰਧਰ ਦੇ ਵਿੱਚ ਲੱਗੀ ਹੋਈ ਆ, ਔਰ ਜਲੰਧਰ ਦੇ ਵਿੱਚ ਜ਼ੋਰ ਸ਼ੋਰ ਨਾਲ ਪ੍ਰਚਾਰ ਭਾਜਪਾ ਦੇ ਵੱਲੋਂ ਵੀ ਕੀਤਾ ਜਾ ਰਿਹਾ, ਆਮ ਆਦਮੀ ਪਾਰਟੀ ਦੇ ਵੱਲੋਂ ਵੀ ਕੀਤਾ ਜਾ ਰਿਹਾ, ਤਾਂ ਇਹ ਚੀਜ਼ਾਂ ਕਿਤੇ ਨਾ ਕਿਤੇ ਉਸ ਵੋਟ ਬੈਂਕ ਨੂੰ ਲੈ ਕੇ ਵੀ ਜਿਹੜੀਆਂ ਨੇ ਉਹ ਕੀਤੀਆਂ ਜਾਂਦੀਆਂ ਨੇ। ਤੁਹਾਡੀ ਗੱਲ ਠੀਕ ਹੈ ਕਿ ਲਗਾਤਾਰ ਟਵੀਟ ਹੁੰਦੇ ਨੇ, ਚਾਹੇ ਉਹ ਕਿਸੇ ਵੀ ਮਾਮਲੇ ਨੂੰ ਲੈ ਕੇ ਹੋਵੇ, ਮੁੱਖ ਮੰਤਰੀ ਸਾਹਿਬ ਆਪਣਾ ਜਵਾਬ ਟਵੀਟ ਦੇ ਰਾਹੀਂ ਦਿੰਦੇ ਨੇ, ਤਾਂ ਇਹ ਵੀ ਇੱਕ ਕਾਰਨ ਹੈ ਕਿ ਜਲੰਧਰ ਦੇ ਇਲੈਕਸ਼ਨ ਕਰਕੇ ਵੀ ਜਿਹੜੀ ਐਕਟਿਵਨੈਸ ਆ ਉਹ ਕੁਝ ਜ਼ਿਆਦਾ ਸੋਸ਼ਲ ਮੀਡੀਆ ਦੇ ਰਾਹੀਂ ਸਾਰੇ ਲੀਡਰਾਂ ਵੱਲੋਂ ਦਿਖਾਈ ਜਾਂਦੀ ਹੈ। ਜੀ ਬਹੁਤ ਬਹੁਤ ਸ਼ੁਕਰੀਆ ਰਵੀ ਗੱਲਬਾਤ ਦੇ ਲਈ। ਤਾਂ ਬੀਜੇਪੀ ਆਗੂ ਰਾਣਾ ਗੁਰਮੀਤ ਸਿੰਘ ਸੋਢੀ ਦੇ ਵੱਲੋਂ ਕੀ ਜਵਾਬ ਦਿੱਤਾ ਗਿਆ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਟਵੀਟ ਦੇ ਉੱਤੇ, ਉਹ ਤੁਹਾਨੂੰ ਸੁਣਾ ਰਿਹਾ ਹੁਣ। ਦੇਖੋ, ਅੱਜ ਤੱਕ ਜਿਹੜੀ ਸੈਂਟਰਲ ਗਵਰਨਮੈਂਟ ਕੋਲੋਂ ਜੋ ਵੀ ਏਡਸ ਆ ਰਹੀਆਂ ਨੇ, ਜੋ ਵੀ ਪੈਸਾ ਆ ਰਿਹਾ, ਉਹਦਾ ਮਿਸਯੂਜ ਜਿਹੜਾ ਹੋਇਆ, ਪਹਿਲਾਂ ਮੌਜੂਦਾ ਸਰਕਾਰ ਉਹਦਾ ਹਿਸਾਬ ਦੇਵੇ ਵੀ ਕਿੰਨੇ ਪੈਸੇ ਜਿਹੜੇ ਨੇ ਐਡਵਰਟਾਈਜ਼ਮੈਂਟ ਤੇ ਲੱਗ ਕੇ, ਕਿੰਨਾ ਬਜਟ ਇਹਨਾਂ ਨੇ ਫੁਰਦ ਕੀਤਾ, ਕਿੰਨਾ ਆਯੁਸ਼ਮਾਨ ਜਿਹੜੀ ਸਕੀਮ ਸੀਗੀ ਉਹਦੇ ਵਿੱਚ ਜੋ 5 ਲੱਖ ਰੁਪਇਆ ਗਰੀਬ ਬੰਦੇ ਨੂੰ ਇਲਾਜ ਕਰਾਉਣ ਵਾਸਤੇ ਮਿਲਣਾ ਸੀਗਾ, ਹਸਪਤਾਲਾਂ ਦਾ ਕਿੰਨਾ ਡਿਊ ਹੈਗਾ, ਉਹ ਇਲਾਜ ਕਿਉਂ ਨਹੀਂ ਹੋ ਰਿਹਾ ਹੈਗਾ। ਇਹ ਤਾਂ ਜਿਹੜੀ ਇਹਨਾਂ ਨੇ ਕਿਹਾ ਵੀ ਆਰਡੀਐਫ ਦੇ ਵਿੱਚ ਕਟੌਤੀ ਹੋ ਗਈ, ਮਾਰਕੀਟ ਫੀਸ ਘੱਟ ਗਈ, ਇਹ ਇੱਕ ਲੇਮ ਐਕਸਕਿਊਜ਼ਸ। ਉਹਦੇ 'ਚ ਜੇ ਕੋਈ ਜੈਨੂਇਨ ਤੌਰ 'ਤੇ ਕੋਈ ਗੱਲ ਐਸੀ ਹੋਏਗੀ ਜਿਹਦੇ ਵਿੱਚ ਕਿ ਪੰਜਾਬ ਦੇ ਕਿਸਾਨਾਂ ਨੂੰ ਫਾਇਦਾ ਹੁੰਦਾ ਹੋਏਗਾ ਜਾਂ ਉਹ ਪੈਸਾ ਮਿਸਯੂਟੀਲਾਈਜੇਸ਼ਨ ਨਹੀਂ ਹੋਏਗਾ, ਇਹ ਚੈੱਕ ਕਰਨਾ ਪਏਗਾ, ਕਿਉਂਕਿ ਮੈਨੂੰ ਇਹਦੇ 'ਤੇ ਥੋੜ੍ਹਾ ਜਿਹਾ ਦੇਖਣਾ ਪਏਗਾ। ਤਾਂ ਜੇ ਕੋਈ ਐਸੀ ਜ਼ਰੂਰਤ ਹੋਏਗੀ ਤਾਂ ਅਸੀਂ ਜ਼ਰੂਰ ਉਹ ਜਿਹੜਾ ਕੇਸ ਹੈਗਾ ਸੈਂਟਰ ਸਰਕਾਰ ਦੇ ਨਾਲ ਗੱਲ ਕਰਾਂਗੇ ਜਿਹਦੇ 'ਚ ਕਿਸਾਨਾਂ ਦਾ ਜਾਂ ਪੰਜਾਬ ਦੇ ਲੋਕਾਂ ਦਾ ਫਾਇਦਾ ਹੁੰਦਾ ਹੋਏਗਾ। ਸਰ ਜੀ, ਇਹ ਸਾਰਾ ਕੁਝ ਹੋਇਆ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਆਰਡੀਐਫ ਹਮੇਸ਼ਾ ਮਿਸਯੂਟੀਲਾਈਜੇਸ਼ਨ ਹੁੰਦੀ ਸੀਗੀ। ਜੇ ਸਾਨੂੰ ਇਸ ਚੀਜ਼ ਦਾ ਪਤਾ ਲੱਗੇਗਾ ਕਿ ਜਿਹੜਾ ਪਿਛਲਾ ਪੈਸਾ ਸੀ, ਜਿਹੜੀ ਫੰਡਿੰਗ ਸੀਗੀ, ਇਹਦੇ ਕਿਸ ਤਰ੍ਹਾਂ ਇਹਦਾ ਇਸਤੇਮਾਲ ਹੋਇਆ, ਉਹ ਲੋਕਾਂ 'ਚ ਇਹ ਵਾਈਟ ਪੇਪਰ ਲੈ ਕੇ ਆਉਣ, ਜੇ ਉਹਦੇ 'ਚ ਬਾਅਦ ਜੇ ਕੋਈ ਸੈਂਟਰਲ ਗਵਰਨਮੈਂਟ ਕੋਲੋਂ ਏਡ ਲੈਣ ਦੀ ਜ਼ਰੂਰਤ ਹੋਏਗੀ ਤਾਂ ਅਸੀਂ ਜ਼ਰੂਰ ਪੰਜਾਬ ਸਰਕਾਰ ਨੂੰ ਇਹ ਅਸ਼ੋਰੈਂਸ ਦਵਾਉਣੇ ਆ ਕਿ ਜਿੱਥੇ ਕਿਸਾਨਾਂ ਦਾ ਜਾਂ ਪੰਜਾਬ ਦੇ ਲੋਕਾਂ ਦਾ ਫਾਇਦਾ ਹੁੰਦਾ ਹੋਏਗਾ, ਅਸੀਂ ਜ਼ਰੂਰ ਅਸੀਂ ਸੈਂਟਰਲ ਗਵਰਨਮੈਂਟ ਦੇ ਨਾਲ ਗੱਲ ਕਰਾਂਗੇ। ਦੇਖੋ, ਅੱਜ ਤੱਕ ਜਿਹੜੀ ਸੈਂਟਰਲ ਗਵਰਨਮੈਂਟ ਕੋਲੋਂ ਜੋ ਵੀ ਏਡਸ ਆ ਰਹੀਆਂ ਨੇ, ਜੋ ਵੀ ਪੈਸਾ ਆ ਰਿਹਾ, ਉਹਦਾ ਮਿਸਯੂਜ ਜਿਹੜਾ ਹੋਇਆ, ਪਹਿਲਾਂ ਮੌਜੂਦਾ ਸਰਕਾਰ ਉਹਦਾ ਹਿਸਾਬ ਦੇਵੇ ਵੀ ਕਿੰਨੇ ਪੈਸੇ ਜਿਹੜੇ ਨੇ ਐਡਵਰਟਾਈਜ਼ਮੈਂਟ ਤੇ ਲੱਗ ਕੇ, ਕਿੰਨਾ ਬਜਟ ਇਹਨਾਂ ਨੇ ਫੁਰਦ ਕੀਤਾ, ਕਿੰਨਾ ਆਯੁਸ਼ਮਾਨ ਜਿਹੜੀ ਸਕੀਮ ਸੀਗੀ ਉਹਦੇ ਵਿੱਚ ਜੋ 5 ਲੱਖ ਰੁਪਇਆ ਗਰੀਬ ਬੰਦੇ ਨੂੰ ਇਲਾਜ ਕਰਾਉਣ ਵਾਸਤੇ ਮਿਲਣਾ ਸੀਗਾ, ਹਸਪਤਾਲਾਂ ਦਾ ਕਿੰਨਾ ਡਿਊ ਹੈਗਾ, ਉਹ ਇਲਾਜ ਕਿਉਂ ਨਹੀਂ ਹੋ ਰਿਹਾ ਹੈਗਾ। ਇਹ ਤਾਂ ਜਿਹੜੀ ਇਹਨਾਂ ਨੇ ਕਿਹਾ ਵੀ ਆਰਡੀਐਫ ਦੇ ਵਿੱਚ ਕਟੌਤੀ ਹੋ ਗਈ, ਮਾਰਕੀਟ ਫੀਸ ਘੱਟ ਗਈ, ਇਹ ਇੱਕ ਲੇਮ ਐਕਸਕਿਊਜ਼ਸ।
ਉਹਦੇ ਚ ਜੇ ਕੋਈ ਜੈਨੂਇਨ ਤੌਰ ਤੇ ਕੋਈ ਗੱਲ ਐਸੀ ਹੋਏਗੀ ਜਿਹਦੇ ਵਿੱਚ ਕਿ ਪੰਜਾਬ ਦੇ ਕਿਸਾਨਾਂ ਨੂੰ ਫਾਇਦਾ ਹੁੰਦਾ ਹੋਏਗਾ ਜਾਂ ਉਹ ਪੈਸਾ ਮਿਸ ਯੂਟੀਲਾਈਜੇਸ਼ਨ ਨਹੀਂ ਹੋਏਗਾ ਇਹ ਚੈੱਕ ਕਰਨਾ ਪਏਗਾ ਕਿਉਂਕਿ ਮੈਨੂੰ ਇਹਦੇ ਤੇ ਥੋੜਾ ਜਿਹਾ ਦੇਖਣਾ ਪਏਗਾ ਤਾਂ ਜੇ ਕੋਈ ਐਸੀ ਜ਼ਰੂਰਤ ਹੋਏਗੀ ਤਾਂ ਅਸੀਂ ਜ਼ਰੂਰ ਉਹ ਜਿਹੜਾ ਕੇਸ ਹੈਗਾ ਸੈਂਟਰ ਸਰਕਾਰ ਦੇ ਨਾਲ ਗੱਲ ਕਰਾਂਗੇ ਜਿਹਦੇ ਵਿੱਚ ਕਿਸਾਨਾਂ ਦਾ ਜਾਂ ਪੰਜਾਬ ਦੇ ਲੋਕਾਂ ਦਾ ਫਾਇਦਾ ਹੁੰਦਾ ਹੋਏ ਸਰ ਜੀ ਸਾਰਾ ਕੁਝ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਆਰਡੀਐਫ ਹਮੇਸ਼ਾ ਮਿਸ ਯੂਟੀਲਾਈਜੇਸ਼ਨ ਹੁੰਦੀ ਸੀਗੀ ਜੇ ਸਾਨੂੰ ਇਸ ਚੀਜ਼ ਦਾ ਪਤਾ ਲੱਗੇਗਾ ਕਿ ਜਿਹੜਾ ਪਿਛਲਾ ਪੈਸਾ ਸੀ ਜਿਹੜੀ ਫੰਡਿੰਗ ਸੀਗੀ ਇਹਦੇ ਕਿਸ ਤਰ੍ਹਾਂ ਇਹਦਾ ਇਸਤੇਮਾਲ ਹੋਇਆ ਉਹ ਲੋਕਾਂ 'ਚ ਇਹ ਵਾਈਟ ਪੇਪਰ ਲੈ ਕੇ ਆਉਣ ਜੇ ਉਹਦੇ 'ਚ ਬਾਅਦ ਜੇ ਕੋਈ ਸੈਂਟਰਲ ਗਵਰਨਮੈਂਟ